हैं 1.5 लाख देना तेन जी दे देना एक वीडियो में चाह मैं कहना बता दे लग जाते ने घर दे मिस्त्री ने तेरा मुबारक भी लिया कर देख थोड़ा देख दुकानें चलनगे तेरी वीडियो तो बनाई है लेकिन ये तस्वीर नहीं आई नहीं क्यों इन्हें बोतल नहीं जे पियोनी है अगे इन्हू वेखना भी पैंदा बेकारी विच ज़्यादा मेरी आई है फुल्लां दी वीडियो सारियां 4 के पाई ने बनाई ओके
ਕਿੱਦਾਂ ਬਗਾਇਆ ਨਾ ਆ ਗੋਆ ਜਿਹਾ ਨਹੀਂ ਸਾਈਡ ਨੂੰ ਚੱਲਦਾ ਹਾਂਜੀ ਇੱਥੋਂ ਬੁਲਾਇਆ ਕੋਲਿਆ ਹੀਰੋ ਸਾਡਾ ਲਾਇਆ ਰਾਤ ਮਾਰ ਪਾ ਰਿਹਾ ਸੱਚੀ ਦਾ ਹਾਲ ਹੈ ਮੇਰਾ ਯੋਰ ਫੁੱਲ ਹੋਗਾ ਸੁਣਦਾ ਉਹ ਮੇਰਾ ਠੀਕ ਹੈ ਰੈਡੀ ਜ਼ਫਰ ਵੀ ਵੇਚਣਾ ਚਾਹੀਦਾ ਇਹ ਅੰਦਰ ਤੋਂ ਮੂੰਹ ਕਰਨਾ ਹੈ ਬਾਹਰ ਨੂੰ ਇਹ ਹੈ ਨਾ ਤਾਜੀ ਕੀ ਹਾਲ ਪਖਲੋ ਓਏ ਨਾ ਮਾਰ ਸੱਜ ਕੋ ਰੋੜਾ ਵਾਜਾ ਮਾਰਦਾ ਯਾਰ ਉਹ ਆਲੇ ਦਾ ਮੇਰਾ ਬਾਪ ਸਾਰੇ ਨੇ ਕਿੰਨੇ ਲੱਗਦਾ ਬਰਾ ਉੱਥੇ ਕਰਾ ਉੱਥੇ ਦਾ ਅਸਲ ਵੀ ਕਿੰਨਾ ਕਰਾਇਆ ਕਿੰਨੇ ਵੀ ਉੱਥੇ ਮੱਛੀ ਹੁੰਦੇ ਆ ਇਹਨੂੰ ਕੀੜੇ ਪੈਣੇ ਕੀੜੇ ਹਾਂ ਇਹਨੂੰ ਜਿਹੜੀਆਂ ਤੇਰੀਆਂ ਹਰਕਤਾਂ ਹੈ ਨਾ ਤੇਰੀਆਂ ਹਰਕਤਾਂ ਸਹੀ ਹੈ ਮੇਰੇ ਕੰਮ ਨੂੰ ਖੁੱਲੇ ਹੀ ਜਾ ਯਾਰ ਹੋ ਗਿਆ
ਯਾਰ ਜੋੜਾ ਲੈ 4 ਟਾਂਗਾ ਜੇ ਦੇਣੀਆਂ ਦੇ ਦੇ ਨਹੀਂ ਬਚਾਣਾ 4 ਸਿਰਫ 10 ਟਾਂਗਾ ਲੈ ਜਾ ਕਿਤੋਂ ਹੈ ਪੈਸੇ ਥੋੜੀ ਐਡਵਾਂਸ ਦਿੰਦਾ 5 ਮਹੀਨਾ ਕਰਾਂਗਾ ਬੰਦਾ ਜੇ ਮਹੀਨੇ ਦਾ ਬੈਗ ਹਾਂ ਆ ਹੁਣ ਗਿਆ ਵਾ ਘਰ ਨੂੰ ਹੁਣ ਘਰ ਨੂੰ ਚਲਾ ਗਿਆ ਮੁੰਡੇ ਤੋਂ ਫਿਰ ਆਵੇ ਮੁੰਡਾ ਬੜਾ ਹਾਂਜੀ ਖੋਰ ਨਾਲ ਲੈ ਖੋਰ ਕਿ